उसे सुन रहे हो चावला न्यूज नेटवर्क टोरंटो CNN टोरंटो। मेरा नाम हाजिर है मिंटू गोसरिया जी। मिंटू जी वेलकम, स्वागत है जी। एनु सत श्री अकाल। शुक्रिया जी सारिआं नूं, सत श्री अकाल। जिवें तुसीं कहा सीगा उवें भविखबाणी तुहाडी जिहड़ी है मैनूं क्लीयर दिखी। मैं सोच रहा सी जदों मैच देख रहा सी कि गेम हो रही सी, मैनूं बार बार तुहाडीआं गल्लां गूंज रहीआं सन, दिल सट दिल ते लगी। पर फिर भी प्रधानमंत्री नरेंद्र मोदी हुण ने क्रिकेट दीआं बड़ीआं गल्लां हो गईआं, वर्ल्ड कप हो गया ते हुण बस ये गल्लां खत्म हो जाणगीआं। कोई वड्डा इवेंट आएगा, वैसे क्रिकेट वर्ल्ड कप तो वड्डा तां क्रिकेट च की आएगा। बट गल इह आ कि जिस तरह इंडिया खेडी दिखदा ही आ, बड़े शहनशाह अंदाज दे विच खेडे ने, पर जिहड़ी आस्ट्रेलिया टीम है ना, आस्ट्रेलियन टीम दी इक खासियत आ कि इह जदों मतलब कि एक टीम के तौर पर खेलती है ना, वो एक प्लस पॉइंट है। खास तौर पर हम बहुत गल्लां कीतियां जा सकती है, क्योंकि मेरा अपना तजर्बा है, हरेक बंदे का अपना तजर्बा हों, खेल में वेखण का हरेक बंदे का अपना एक दृष्टिकोण हों। मैं समझा कि कुछ गलतियां जिहड़ियां, एक तो आ जिहड़ा साडा इत्थे ताम झाम लग जांदा है ना कि क्रिकेट में जोड़ दिता जाता सियासत नाल, राष्ट्रवाद नाल वगैरा वगैरा, क्योंकि एक भावना होंगी है, कौन अपने मुल्क में हारदा देखदा है, सारे कहते जिते। पर इतने की है कि बहुत वड्डे पद्धर ते जज्बात जोड़ दिते जाते हैं, ये तुम देखो गिल वर्गे जो नवे प्लेयर से साफ दिखाई देते अंडर प्रेशर, अंडर प्रेशर ये चीजा होंगे ने। जो जेड़ा बंदा खेलता रहा वह नहीं पता होंगे कि जो तुम बहुत ऐवी आवागवाणी उम्मीदा लाई जाने हो, अंडर प्रेशर करी जाने मीडिया हाइप, तो यह चीजा का होंगे कितने ना कितने। कोई जेडे तगड़े प्लेयर चलो तो नहीं इन्ना मनते जिम्मे रोहित खेडिया कोहली खेड गया, यह तगड़े प्लेयर जोड़े है वह कर जाते होंगे, क्लिक कर जाते हैं। बट जे हले मतलब कि अपने आप को परफेक्ट कर रहे होंगे तो कई बार अंडर प्रैशर आ जाते हैं। हुण जिहड़ी गल है कि पिच पिच भी स्लो ट्रैक सीगा जिदे ते उन्होंने पहला गेंद की, गेंद उन्होंने बड़ी एक प्लैनिंग गेंद सी, फिर रिवर्स होने लग गई, बस उत्थे खा गया। स्टार्क ते कमिंस दुनिया के बेहतरीन बॉलर चो ने, उन्होंने मतलब कि आपका काम कर दिता। तो यह है कि यह चीजा तो है ने अपनी थान, पर जिवें हुण मोदी साहब उत्थे गए ने, ठीक है वधिया गल है, ड्रैसिंग रूम च गए आ, शामी नूं गल ना लाया, ये चीज चलो हौसला देती है। पर मैं तो दरख्वास्त करूंगा कि खेडा नूं रब दा वास्ता है, थोड़ा जिहा सियासत तो दूर रखो, खेड ही रहने दिओ। हाँ जी, इनू थोड़ा नखेड़ के रखो। हाँ जी सब के चलो जाना आना आ, आपकी टीम की हौसला अफजाई करो, सारा कुछ करो, कोई वो दिक्कत नहीं हैगी। पर जिस तरह एक मसला बना दिता जाता है कि देखो जी गेम है ना, गेम के हार जित यह चलती है, ये सिलसिलेवार तरीके चलती है। हुण दो चीजा वेखन वाली ने कि इंडिया ICC टूरनामेंट क्यों नहीं जित रहा, वार बार वो फाइनल च पहुंच रहा, वार बार हार रहा है, ਤਾਂ ਕਿਤੇ ਨਾ ਕਿਤੇ ਇਹਦੇ ਤੇ ਕੰਮ ਕਰਨ ਦੀ ਜ਼ਰੂਰਤ ਆ, ਕਿਤੇ ਨਾ ਕਿਤੇ ਹੋਰ ਗੇਮਾਂ ਵੱਲ ਵੀ ਧਿਆਨ ਦੇਣ ਦੀ ਜ਼ਰੂਰਤ ਆ। ਤੇ ਅਸੀਂ ਜਿਸ ਤਰ੍ਹਾਂ ਕ੍ਰਿਕਟ ਨੂੰ ਇੱਕ ਐਸੇ ਮੁਕਾਮ ਤੇ ਪਹੁੰਚਾਇਆ ਹੈ ਕਿ ਸ਼ਾਇਦ ਮੈਨੂੰ ਲੱਗਦਾ ਕਿ ਜਿਹੜਾ ਉਸ ਟਾਈਮ ਵਿਊ ਟਾਈਮ ਸੀਗਾ, ਜਿਹੜਾ ਦੇਖਿਆ ਜਾ ਰਿਹਾ ਸੀਗਾ ਮੈਚ, ਉਹ ਬਹੁਤ ਤਗੜਾ ਸੀਗਾ। ਬਿਲਕੁਲ, ਉਹਦੇ ਵਿੱਚ ਜ਼ਿਆਦਾਤਰ ਭਾਰਤੀ ਕ੍ਰਿਕਟ ਪ੍ਰੇਮੀ ਆ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਨਾਲ ਦੂਸਰੀਆਂ ਗੇਮਾਂ ਵੱਲ ਵੀ ਤੁਹਾਨੂੰ ਧਿਆਨ ਦੇਣਾ ਪਊਗਾ। ਕ੍ਰਿਕਟ ਕ੍ਰਿਕਟ ਕ੍ਰਿਕਟ, ਹਾਲਾਂਕਿ ਮੈਂ ਖੁਦ ਕ੍ਰਿਕਟ ਖੇਡਦਾ ਰਿਹਾ, ਕ੍ਰਿਕਟ ਪ੍ਰੇਮੀ ਵੀ ਹਾਂ, ਕ੍ਰਿਕਟ ਦਾ ਪਾਰਖੂ ਵੀ ਹਾਂ, ਪਰੰਤੂ ਮੇਰਾ ਮੰਨਣਾ ਇਹ ਆ ਕਿ ਕ੍ਰਿਕਟ ਨੂੰ ਇੱਕ ਜਿਵੇਂ ਯੁੱਧ ਬਣਾ ਦਿੰਦੇ ਹੋ ਤੁਸੀਂ, ਇੱਕ ਤਾਂ ਇਹ ਨਾ ਹੋਵੇ ਕਿ ਦੂਸਰਾ ਇਹ ਆ ਕਿ ਦੂਜੀਆਂ ਗੇਮਾਂ ਵੱਲ ਵੀ ਧਿਆਨ ਦਿਓ, ਕਿਉਂਕਿ ਸਪੋਰਟਸ ਦਾ ਕਲਚਰ ਜਿਹੜਾ ਹੁੰਦਾ ਨਾ। ਆਸਟ੍ਰੇਲੀਆ 'ਚ ਮੈਂ ਗਿਆ ਨਹੀਂ ਅੱਜ ਤੱਕ, ਮੈਂ ਤਾਂ ਚਲੋ ਕਿਤੇ ਬਾਹਰ ਗਿਆ ਹੀ ਨਹੀਂ ਆ। ਆਸਟ੍ਰੇਲੀਆ 'ਚ ਮੇਰੇ ਮਿੱਤਰ ਨੇ ਬਹੁਤ ਸਾਰੇ, ਨਿਊਜ਼ੀਲੈਂਡ 'ਚ ਮੇਰੇ ਮਿੱਤਰ ਨੇ ਬਹੁਤ ਸਾਰੇ, ਉਹ ਕਹਿੰਦੇ ਆ ਕਿ ਇੱਥੇ ਜੇ ਤੁਸੀਂ ਵੇਖੋਗੇ ਤੇ ਬੱਚੇ ਜਿਹੜੇ ਛੋਟੇ ਬੱਚੇ ਉਹਨਾਂ ਨੂੰ ਐਥਲੈਟਿਜ਼ਮ 'ਚ ਪਾਇਆ ਜਾਂਦਾ ਹੈ, ਛੋਟੇ ਹੁੰਦੇ ਆ, ਕਲਚਰ ਹੈ, ਕਲਚਰ ਹੈ, ਕੋਈ ਕੁਛ ਕੁਛ ਕਰਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਤਾਂ ਉੱਥੋਂ ਹੀ ਉਹਨਾਂ ਦੇ ਕੋਲ ਇੱਕ ਤਰ੍ਹਾਂ ਨਾਲ ਫਿਰ ਕਹਿ ਲਓ ਕਿ ਪਨੀਰੀ ਆ, ਕੋਈ ਕਿਸੇ ਗੇਮ 'ਚ ਨਿਕਲ ਜਾਂਦਾ, ਕੋਈ ਕਿਸੇ ਆਸਟ੍ਰੇਲੀਆ ਦੇਖ ਲਓ, ਹੁਣ ਦੂਜੀਆਂ ਖੇਡਾਂ 'ਚ ਛੋਟਾ ਜਿਹਾ ਮੁਲਕ ਆ, ਬਸ ਉਹਦੇ ਪੱਖੋਂ ਤੋਂ ਦੇਖੋ
ਉਹਨਾਂ ਦੀ ਫੁੱਟਬਾਲ ਟੀਮ ਦੇਖ ਲਓ, ਰਗਬੀ ਟੀਮ ਦੇਖ ਲਓ, ਹਾਕੀ ਟੀਮ ਦੇਖ ਲਓ, ਕ੍ਰਿਕਟ ਦੀ ਟੀਮ ਦੇਖ ਲਓ, ਉਹਨਾਂ ਦੇ ਐਥਲੈਟਿਕ ਦੇ ਵਿੱਚ ਜਿਹੜੇ ਐਥਲੀਟ ਨੇ ਉਹ ਦੇਖ ਲਓ। ਨਿਊਜ਼ੀਲੈਂਡ ਇੱਕ ਕੁਛ ਲੱਖ, ਮੈਨੂੰ ਲੱਗਦਾ 40-50 ਲੱਖ ਦੀ ਵਸੋਂ ਵਾਲਾ ਮੁਲਕ ਆ, ਉਹਨਾਂ ਦੀਆਂ ਕਿੰਨੀਆਂ ਟੀਮਾਂ ਵਧੀਆ। ਗੱਲ ਇਹ ਆ ਕਿ ਸਾਨੂੰ ਉਹ ਸਪੋਰਟਸ ਕਲਚਰ ਦੇਣਾ ਨਾ। ਹਾਲਾਂਕਿ ਮੋਦੀ ਸਾਹਿਬ ਨੂੰ ਮੈਂ ਕੁਛ ਨੰਬਰ ਜ਼ਰੂਰ ਦੇਊਂਗਾ ਕਿ ਇਹਨਾਂ ਖੇਡਾਂ ਦੇ ਵਿੱਚ ਕਾਫੀ ਯੋਗਦਾਨ ਦਿੱਤਾ ਹੈ, ਕਾਫੀ ਕੁਛ ਕੀਤਾ, ਪਰ ਕਾਫੀ ਕੁਛ ਕਰਨ ਦੀ ਜ਼ਰੂਰਤ ਵੀ ਹੈ। ਬਿਲਕੁਲ, ਸਾਡੀ ਜਿਹੜੀ ਜਨਤਾ ਨਾ ਜੀ, ਜਨਤਾ ਨੂੰ ਕ੍ਰਿਕਟ ਪ੍ਰੇਮੀ ਬਣਨ ਦੀ ਲੋੜ ਹੈ। ਜਿੱਦਾਂ ਹੁਣ ਖੇਡ ਦੇ ਮੈਦਾਨ ਦੇ ਵਿੱਚ ਧਾਰਮਿਕ ਨਾਅਰੇ ਜਿਹੜੇ ਨੇ ਉਹ ਜਦੋਂ ਤੁਸੀਂ ਲਾਉਣ ਲੱਗ ਪੈਂਦੇ ਖਿਡਾਰੀ ਨੂੰ, ਜੋ ਦੂਜੇ ਖਿਡਾਰੀ ਨੂੰ ਅੰਡਰ ਪ੍ਰੈਸ਼ਰ ਕਰਨ ਵਾਸਤੇ, ਉਹਦਾ ਇੱਕ ਹੀ ਬਿਆਨ ਉਹਨਾਂ ਦੇ ਆਸਟ੍ਰੇਲੀਆ ਦੇ ਖਿਡਾਰੀ ਦਾ ਕਿ 12ਵਾਂ ਜਿਹੜਾ ਖਿਡਾਰੀ ਹੈ ਨਾ ਉਹਨੂੰ ਛਾਂਦ ਕਰਨਾ, ਚੁੱਪ ਕਰਨਾ, ਉਹ ਕਿੱਡਾ ਤਗੜਾ ਬਿਆਨ ਦੇ ਗਿਆ। ਉਹ ਉਹਨੂੰ ਪਤਾ ਸੀਗਾ ਭਾਰਤੀ ਲੋਕਾਂ ਦੀ ਨਬਜ ਪਛਾਣ ਦਾ ਕਿ ਇਹਨਾਂ ਨੇ ਕਿਸ ਤਰੀਕੇ ਦੇ ਨਾਲ ਉੱਥੇ ਜਿਹੜੀ ਹੈ ਹੂਟਿੰਗ ਖਿਡਾਰੀਆਂ ਪ੍ਰਤੀ ਕਰਨੀ, ਕਿੰਨਾ ਵੱਡਾ ਜਜ਼ਬਾ ਸੀ ਉਹਨਾਂ ਦੇ, ਕਿੰਨਾ ਉਹਨਾਂ ਨੇ ਇਗਨੋਰ ਮਾਰਿਆ ਵਾ ਜਿਹੜੀ ਹੋ ਰਹੀ ਸੀਗੀ ਲਾਲਾ, ਹੈ ਨਹੀਂ, ਉਹ ਅੰਡਰ ਪ੍ਰੈਸ਼ਰ ਹੋਏ ਹੀ ਨਹੀਂ, ਪੂਰੀ ਪੂਰੀ ਰੀਝ ਨਾਲ ਖੇਡੇ ਨੇ, ਪੂਰੇ ਤਗੜੇ ਤਰੀਕੇ ਨਾਲ ਖੇਡੇ ਨੇ। ਪਰ ਚਲੋ, ਤੁਸੀਂ ਜਿਹੜੀ ਗੱਲ ਕਹੀ ਵਧੀਆ, ਕਿਹੜਾ ਬੰਦਾ ਆਪਣੇ ਦੇਸ਼ ਨੂੰ ਹਾਰਨਾ ਵੇਖਣਾ ਚਾਹੁੰਦਾ ਹੈ? ਸੋ ਬਹੁਤ ਬਹੁਤ ਸ਼ੁਕਰੀਆ, ਥੈਂਕ ਯੂ, ਬੜੀ ਵਧੀਆ ਗੱਲ ਕਹੀ ਆ। ਅਰਸ਼ ਸਾਡਾ ਮਤਲਬ ਇੰਡੀਆ ਦੀ ਟੀਮ ਦਾ ਬੜਾ ਵੱਡਾ ਫੈਨ, ਅਤੇ 3 ਵਜੇ 3 ਵਜੇ ਕੁਝ ਮਿੰਟ 'ਤੇ ਜਿਹੜੀਆਂ ਨੇ ਅਲਾਰਮ ਲਾ ਕੇ ਬੈਠੇ ਸੀ ਉਹਨਾਂ ਨੇ, ਅਤੇ ਮਤਲਬ ਮੇਰੇ ਖਿਆਲ 'ਚ ਉਹਨਾਂ ਰੋਟੀ ਨਹੀਂ ਖਾਧੀ ਹੋਣੀ ਜਦੋਂ ਦੀ ਹਾਰੇ ਆ। ਮੈਂ ਕਿਹਾ ਯਾਰ ਤੂੰ ਅਜੇ ਕੈਨੇਡੀਅਨ ਆ ਨਾ, ਪਰ ਰਹਿ ਕੇ ਆਇਆ ਇੰਡੀਆ, ਉਹਨੂੰ ਦੇ ਲਾ, ਉੱਥੇ ਲੱਗਾ ਹੋਇਆ ਉਹਦਾ ਜਰਸੀ ਪਾ ਕੇ ਬੈਠਾ ਸੀ, ਸਪੈਸ਼ਲ ਸ਼ੋਅ ਵੀ ਉਹਨੇ ਜਰਸੀ ਪਾ ਕੇ ਕੀਤਾ, ਇੱਕ ਭਾਵਨਾ ਹੁੰਦੀ ਹੈ ਨਾ। ਪਰ ਤੁਸੀਂ ਧਾਰਮਿਕ ਨਾਅਰੇ ਲਾਉਣ ਲੱਗ ਪਓ, ਉਹ ਮੈਨੂੰ ਲੱਗਦਾ ਕਿ ਤੁਸੀਂ ਗੱਲ ਕਹੀ ਹੈ ਕਿ ਬਿਲਕੁਲ ਉਹ ਜਨੂੰਨੀ ਹੋ ਜਾਂਦਾ ਕੰਮ। ਕਦੇ ਹੋਰਨੀਆਂ ਕੰਟਰੀਆਂ ਵਾਲੇ ਵੀ ਨਾਅਰੇ ਲਾਉਂਦੇ ਨੇ, ਧਾਰਮਿਕ ਨਹੀਂ, ਉਹ ਆਪਣੇ ਗੀਤ ਗਾਉਂਦੇ ਨੇ, ਤਰਾਨੇ ਗਾਉਂਦੇ ਨੇ, ਤੁਸੀਂ ਖਾਓ ਲਾਓ ਗਾਣੇ, ਜੈ ਹੋ, ਜੋ ਮਰਜ਼ੀ ਕਰੀ ਜਾਓ। ਮਤਲਬ ਬਾਕੀ ਦੁਨੀਆ ਭਰ ਦੇ ਵਿੱਚ ਖੇਡਾਂ ਖੇਡੀਆਂ ਜਾਂਦੀਆਂ ਨੇ, ਸਾਡੇ ਨਾਲ ਬਸ ਇਹੀ ਆ ਕਿ ਹੁਣ ਧਾਰਮਿਕ ਜਿਹੜਾ ਰੰਗਤ ਦਿੱਤੀ ਜਾਂਦੀ ਉਹ ਥੋੜ੍ਹੀ ਜਿਹੀ ਡਿਫਰੈਂਟ ਲੱਗਦੀ ਹੈ। ਅੱਛਾ, ਇੱਕ ਸੋਸ਼ਲ ਨੈਟਵਰਕ ਮੀਡੀਆ ਚੰਗੇ ਕੰਮ ਵੀ ਬੜਾ ਕਰਦਾ, ਅਤੇ ਇਹਦੇ 'ਤੇ ਬੜੇ ਬੜੇ ਮਹਾਰਥੀ ਹੋਰ ਵੀ ਬੈਠੇ ਨੇ। ਪਰਾਲੀ 3:30 ਵਜੇ ਸਾੜਿਓ, ਇਹ ਵਾਇਰਲ ਹੋਈ ਆਡੀਓ। ਇੱਕ ਸਾਡੇ ਇੱਥੇ 8 ਵਜੇ ਪਟਾਕੇ ਚਲਾਉਣੇ, ਪਟਾਕੇ ਬੈਨ ਆ ਜਿਸ ਏਰੀਏ ਦੇ ਵਿੱਚ ਉਹ ਆਇਆ ਸੀ ਨਾ, ਵੀ ਜਿਸ ਏਰੀਏ 'ਚ ਮਤਲਬ ਜਿੱਥੇ ਬੈਨ ਹੋਵੇ ਉੱਥੇ ਜੱਟ ਫਾਇਰ ਕਰਦਾ। ਮਿੱਥ ਕੇ ਟਾਈਮ ਦੇ ਕੇ ਪਟਾਕੇ ਚਲਾਏ ਨੇ, ਅਤੇ ਅਗਲੇ ਆਏ ਨੇ ਅਤੇ ਸਿੰਘ ਵੀ ਫਸਾਏ ਨੇ, ਸਿੱਧੀਆਂ ਛੁਰਲੀਆਂ ਆਪਣੇ ਗੱਡੀਆਂ 'ਚ ਬਹਿ ਕੇ, ਤੁਸੀਂ ਦੇਖੀਆਂ ਹੋਣੀਆਂ ਵੀਡੀਓ। ਇਸ ਤਰ੍ਹਾਂ ਹੀ ਟਾਈਮ ਦਿੱਤਾ ਗਿਆ ਵੀ 3:30 ਵਜੇ ਪਰਾਲੀ ਸਾੜੇ ਹੋਏ, ਵੀਡੀਓ ਵਾਇਰਲ ਹੋ ਗਈ। ਕੀ ਕਹਿਣਾ ਚਾਹੋਗੇ? ਦੇਖੋ, ਬਠਿੰਡੇ ਏਰੀਏ 'ਚ, ਹਾਂਜੀ ਬਠਿੰਡੇ ਏਰੀਏ 'ਚੋਂ ਹੀ ਆਡੀਓ ਵਾਇਰਲ ਹੋਇਆ, ਅਤੇ ਹੁੰਦੀ ਕੀ ਹੈ ਕਿ ਕਹਾਣੀ ਜਿਹੜੀ ਹੈ ਬਈ, ਮਤਲਬ ਕਿਸੇ ਥਾਂ 'ਤੇ ਸ਼ਾਇਦ ਫੂਲ ਪਿੰਡ ਬਈ ਇਹ ਗੱਲ ਆ, ਅਤੇ ਉੱਥੇ ਅਨਾਊਂਸਮੈਂਟ ਕੀਤੀ ਜਾਂਦੀ ਆ ਕਿ ਯਾਰ ਪਰਾਲੀ ਜਿਹੜੀ ਆ 3:30 ਵਜੇ ਦੁਪਹਿਰੇ, ਉਹ ਤੋਂ ਬਾਅਦ ਸਾੜਿਓ, ਨਹੀਂ ਤਾਂ SDM ਨੇ ਆ ਜਾਣਾ। ਉਹ ਜਿਹੜੀ ਆਡੀਓ ਹੁਣ ਮਤਲਬ ਕਿ ਉਹ ਹੋ ਗਈ ਵਾਇਰਲ, ਵਾਇਰਲ ਹੋ ਗਈ ਆ, ਅਤੇ ਉਹਦੀ ਜਾਂਚ ਪੜਤਾਲ ਜਿਹੜੀ ਆ ਉਹ DC ਨੇ ਖੋਲ ਦਿੱਤੀ। ਅੱਗੇ ਵੀ ਇੱਥੇ ਇੱਕ ਆਡੀਓ ਵਾਇਰਲ ਹੋ ਗਈ ਜਿਹਦੇ 'ਚ ਉਹ ਚੇਅਰਮੈਨਾਂ ਦੇ ਸਲੂਟ ਵਾਲਾ ਮਸਲਾ ਬਣ ਗਿਆ, ਉਹ ਹਾਲੇ ਚੱਲੀ ਜਾਂਦਾ ਕੰਮ। ਉਹਦੇ 'ਚ ਜਿਹੜਾ ਇੰਚਾਰਜ ਹੈ ਜਿਹਨੇ ਵੋਇਸ ਨੋਟ ਪਾਇਆ, ਵੋਇਸ ਨੋਟ ਪਾਉਣ ਵਾਲੇ ਇੰਚਾਰਜ ਨੂੰ ਇਹਨਾਂ ਨੇ ਬਦਲ ਦਿੱਤਾ, ਚੇਅਰਮੈਨਾਂ ਦੇ ਸਲੂਟ ਵਾਲਾ ਚੱਕਰ ਕਾਫੀ ਲੰਮਾ ਚੌੜਾ ਹੋ ਗਿਆ। ਉਸ ਤੋਂ ਬਾਅਦ ਇਹ ਆ ਗਈ ਆ ਹੁਣ, ਇਹ ਆਡੀਓ ਸੱਚੀ ਹੈ ਜਾਂ ਨਹੀਂ ਇਹਦੀ ਤਾਂ ਦੇਖੋ ਪਹਿਲਾਂ ਤਾਂ ਜਾਂਚ ਪੜਤਾਲ ਹੋਵੇ ਕਿ ਬਈ ਹਾਂ ਇਹ ਕੋਈ ਅਨਾਊਂਸਮੈਂਟ ਇਸ ਤਰ੍ਹਾਂ ਦੀ ਕੀਤੀ ਗਈ ਆ ਕਿ 3:30 ਤੋਂ ਬਾਅਦ ਅੱਗ ਲਾ ਲਓ। ਵੈਸੇ ਤਾਂ ਹੁਣ ਦੇਖੋ ਇਹ ਸੱਚ ਆ, ਸੱਚਾਈ ਆ ਕਿ ਅੱਗ ਤੇ ਲੱਗਣ ਡਈ ਆ। ਕੱਲ ਨੈਸ਼ਨਲ ਗ੍ਰੀਨ ਟ੍ਰਿਬਿਊਨਲ 'ਚ ਗਏ, ਸਾਡੀ ਸਰਕਾਰ ਨੇ ਜਾ ਕੇ ਉੱਥੇ ਜ਼ਿਰਾ ਕੀਤੀ, ਕਹਿੰਦੇ ਜੀ ਮਾਮਲੇ ਘਟੇ ਨੇ, ਕਹਿੰਦੇ ਕਿੰਨੇ 1500 ਹੋਏ ਆ ਜੀ ਦਰਜ ਕੱਲ, ਤੇ ਉਹ ਕਹਿੰਦੇ ਕਿ FIR ਕਿੰਨਿਆਂ ਤੇ ਕੱਟੀ ਹੈ, ਕਹਿੰਦੇ 800 ਤੇ, ਕਹਿੰਦੇ 700 ਕਿਹੜੀ ਖੁਸ਼ੀ ਸੀ ਛੱਡ ਦਿੱਤੇ ਜੇ। ਮਤਲਬ ਕਿ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਨਾਸਾ ਦੀਆਂ ਕੱਢ ਕੇ ਤਸਵੀਰਾਂ ਰੱਖ ਦਿੱਤੀਆਂ, ਉਹਨਾਂ ਨੇ ਆਖਿਆ ਤੁਸੀਂ ਤੇ ਨਾਸਾ 'ਚ ਧੂੰ ਦਿੱਤਾ ਬਈ ਸਾਡੇ, ਕਿਉਂਕਿ ਸਾਰਾ ਪੰਜਾਬ ਸੜਨ ਦਿਆ। ਉਹਨਾਂ ਨੇ ਦਿਖਾਇਆ ਜੀ ਰੈੱਡ, ਮਤਲਬ ਕਿ ਸਾਰਾ ਪੰਜਾਬ ਰੈੱਡ, ਐ ਜਿੱਦਾਂ ਨਕਸ਼ਾ ਜਿਹੜਾ ਹੁੰਦਾ ਹੈ ਨਾ, ਐ ਲਾਲ ਰੱਤਾ ਹੋਇਆ ਪਿਆ। ਉਹ ਕਹਿੰਦੇ ਆ ਵੇਖ ਲਓ ਤੇ ਹਰਿਆਣਾ ਵੇਖ ਲਓ ਨਾਲ, ਤੁਸੀਂ ਆ ਕੇ ਇੱਕੋ ਤੁਹਾਡੇ ਕੋਲ ਰਟਿਆ ਰਟਾਇਆ ਪਹਾੜਾ ਹੈ ਕਿ ਜੀ ਮਾਮਲੇ ਘੱਟ ਹੋ ਗਏ ਨੇ। ਅਸਲ 'ਚ ਹੁਣ ਇਹ ਜਿਹੜੀ ਗੱਲ ਆ ਕਿ ਬਸ ਮੈਨੂੰ ਲੱਗਦਾ 2-4 ਦਿਨ ਦੀ ਗੱਲ ਆ, ਕੰਮ ਤੇ ਹੋ ਗਿਆ, ਅੱਗਾਂ ਲੱਗੀਆਂ ਨੇ, ਬਥੇਰੀਆਂ ਲੱਗੀਆਂ ਨੇ, ਹਾਲੇ ਵੀ ਲਾਉਂਦੇ ਨੇ ਲੋਕ,
ਚਲੋ ਹੁਣ ਇੰਨਾ ਥੋੜਾ ਸਾਹ ਆਉਣ ਲੱਗ ਪਿਆ ਜਿੱਥੇ ਜਿੱਥੇ ਕਾਫੀ ਔਖਾ ਸੀਗਾ। ਸੋ ਗੱਲ ਇੱਥੇ ਮੁੱਕਦੀ ਆ ਕਿ ਇਹ ਚੀਜ਼ਾਂ ਹੈਗੀਆਂ ਨੇ। ਹੁਣ ਇਸ ਆਡੀਓ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ, ਵੀਡੀਓ ਬਾਰੇ ਕੁਛ ਨਹੀਂ ਕਹਿ ਸਕਦੇ, ਪਰੰਤੂ ਇਹ ਤੇ ਸਾਫ਼ ਹੈ ਨਾ, ਕਈ ਹੁੰਦਾ ਪਿੰਡਾਂ ਦੇ ਵਿੱਚ ਕਿ ਯਾਰ ਦੁਪਹਿਰੇ ਲਾ ਲਓ ਅੱਗ, ਸ਼ਾਮੀ ਲਾ ਲਓ ਅੱਗ, ਜਾਂ ਪਿੰਡ ਤੋਂ ਥੋੜਾ ਦੂਰ ਲਾਓ ਅੱਗ। ਇਹ ਸਾਰੀਆਂ ਗੱਲਾਂ ਤਾਂ ਚੱਲਦੀਆਂ ਨੇ ਪਿੰਡਾਂ 'ਚ, ਤੇ ਇਹ ਸੱਚ ਆ ਕਿ ਪਰਾਲੀ ਸੜੀ ਆ। ਹੁਣ ਪਰਾਲੀ ਅਗਲੇ ਸਾਲ ਸੜੇਗੀ ਕਿ ਨਹੀਂ, ਇਹ ਵੱਡਾ ਮੁੱਦਾ। ਬਿਲਕੁਲ ਸਹੀ, ਹਰ ਸਾਲ ਇਹ ਮੁੱਦਾ ਸੜਦੀ ਸੀ, ਸੜ ਗਈ ਆ। ਹਾਂਜੀ, ਐਤਕੀ ਤਾਂ ਜਿਹੜੀ ਸੜਨੀ ਸੀ ਸੜ ਗਈ ਆ, ਸੜ ਚੁੱਕੀ ਆ। ਜੋ ਨੁਕਸਾਨ ਹੋਣਾ ਸੀ ਹੋ ਗਿਆ, ਉਹ ਮਾੜੀ ਗੱਲ ਆ। ਪਰੰਤੂ ਹੁਣ ਜੇ ਤੁਸੀਂ ਵੇਖੋਗੇ ਤਾਂ ਕਿਸਾਨ ਜਿਹੜੇ ਆ, ਦਾਣਾ ਫੱਕਾ ਹੁਣ ਸਾਂਭ ਲਿਆ, ਉਹ ਵੀ ਆ ਗਏ ਨੇ। ਕਿਸਾਨ ਆਗੂ ਵੀ ਆ ਗਏ ਸੜਕਾਂ ਤੇ, ਉਹਨਾਂ ਨੇ ਟਰਾਲੀਆਂ ਭਰਨੀਆਂ ਪਰਾਲੀ ਦੀਆਂ। ਉਹ ਕਹਿੰਦੇ ਵੀ ਆ ਜਾਓ। ਕੱਲ ਕਾਫੀ ਥਾਵਾਂ ਤੇ ਪ੍ਰਦਰਸ਼ਨ ਹੋਇਆ, ਅੱਜ ਵੀ ਜਲੰਧਰ ਦੇ ਵਿੱਚ ਪ੍ਰਦਰਸ਼ਨ ਹੈ, ਇੱਕ ਖਾਸਾ ਵੱਡਾ ਪ੍ਰਦਰਸ਼ਨ ਹੈ। ਕਹਿਣ ਦਾ ਮਤਲਬ ਹੈ ਕਿ ਸਾਰੀਆਂ ਧਿਰਾਂ ਨੇ ਹੁਣ ਤੇ ਜ਼ੋਰ ਲਾ ਲਿਆ। ਪਰ ਮਸਲਾ ਇਹ ਹੈ ਕਿ ਜੇ ਸਾਰੇ ਬੈਠ ਕੇ ਇਹਦਾ ਕੋਈ ਹੱਲ ਕੱਢਣ ਥੋੜਾ ਘਟਾਇਆ ਜਾਵੇ ਥੋੜਾ, ਉਹ ਸਾਰਿਆਂ ਨੂੰ ਫਾਇਦਾ ਹੈ, ਉਹ ਸਾਰਿਆਂ ਨੂੰ ਫਾਇਦਾ ਹੈਗਾ। ਤੇ ਉਹ ਅਗਲੇ ਸਾਲ ਚ ਕੀ ਅਸਰ ਪਊਗਾ ਉਹਦਾ, ਉਹ ਇੱਕ ਬੜਾ ਵੱਡਾ ਵਿਸ਼ਾ ਹੈ ਕਿ ਕੀ ਇਹ ਜਾਬਾਂ ਦਾ ਭੇੜ ਹੋ ਕੇ ਤੇ ਫਿਰ ਇਲੈਕਸ਼ਨਾਂ ਲੁਕਸ਼ਨਾਂ ਚ ਰੁੱਝ ਜਾਣਗੇ, ਤੇ ਫਿਰ ਜਦੋਂ ਵਾਪਸ ਅਕਤੂਬਰ ਨਵੰਬਰ ਆਏਗਾ ਤੇ ਫਿਰ ਇਹੀ ਬਹਿਸ। ਮਨਪ੍ਰੀਤ ਬਾਦਲ ਚਰਚਾ ਚ ਨੇ ਦੁਬਾਰਾ, ਕਹਿੰਦੇ ਹੋਈ ਫੇਰ ਪੁੱਛਗਿਛ। ਮਨਪ੍ਰੀਤ ਬਾਦਲ ਜਿਹੜੇ ਪੇਸ਼ ਹੋਏ ਆ, ਇਹਨਾਂ ਨੂੰ ਪੇਸ਼ ਤਾਂ ਹੋਣਾ ਹੀ ਪਵੇਗਾ ਨਾ, ਕਿਉਂਕਿ ਇੰਟਰਮ ਬਿੱਲ ਦੇ ਨਾਲ ਇਹਨਾਂ ਨੂੰ ਆਰਡਰ ਦਿੱਤਾ ਗਿਆ ਕਿ ਤਫਤੀਸ਼ ਤੁਹਾਨੂੰ ਜਾਣਾ ਪਊਗਾ। ਹੁਣ ਜਦੋਂ ਤਫਤੀਸ਼ ਚ ਜਾਓਗੇ ਤਾਂ ਫਿਰ ਸਵਾਲਾਂ ਦੇ ਜਵਾਬ ਤੇ ਦੇਣੇ ਹੀ ਪੈਣੇ ਨੇ। ਹੁਣ ਕੱਲ ਦੱਸਿਆ ਗਿਆ ਕਹਿੰਦੇ ਕਿ ਵੈਸੇ ਤੇ ਘੰਟਾ ਦੋ ਘੰਟੇ ਜਿਹੜੀ ਪੁੱਛਗਿਛ ਹੋਈ ਆ, ਉਹਦੀ ਕੋਈ ਰਿਕਾਰਡਿੰਗ ਵਗੈਰਾ ਤੇ ਬਾਹਰ ਨਹੀਂ ਆਉਂਦੀ, ਉਹ ਜਾਂਚ ਪੜਤਾਲ ਆਪਦੇ ਹਿਸਾਬ ਕਿਤਾਬ ਨਾਲ ਚੱਲਦੀ ਆ। ਪਰ ਇਹ ਦੱਸਿਆ ਜਾਂਦਾ, ਕੁਛ ਮੀਡੀਆ ਆਊਟਲੈਟ ਇਹ ਦਾਅਵਾ ਕਰਦੇ ਪਏ ਨੇ ਕਿ ਇਹਨਾਂ ਨੂੰ ਕੁਛ ਸਵਾਲ ਕੀਤੇ ਗਏ ਸੀ, ਕੁਛ ਸਵਾਲਾਂ ਤੋਂ ਮਤਲਬ ਕਿ ਟਲਦੇ ਰਹੇ ਤੇ ਕੁਛ ਇਹਨਾਂ ਨੇ ਨੋਟ ਕਰ ਰਹੇ ਆ। ਇਹਦਾ ਮਤਲਬ ਕੀ ਆ? ਇਹਦਾ ਮਤਲਬ ਇਹ ਆ ਕਿ ਜੇ ਇਹ ਰਿਪੋਰਟਿੰਗ ਸਹੀ ਆ ਤਾਂ ਫਿਰ ਮਨਪ੍ਰੀਤ ਬਾਦਲ ਨੂੰ ਇੱਕ ਦੋ ਵਾਰੀ ਹੋਰ ਵੀ ਸੱਦਿਆ ਜਾ ਸਕਦਾ ਆ, ਕਿਉਂਕਿ ਪਿਛਲੀ ਵਾਰੀ ਸੱਦਿਆ ਗਿਆ ਸੀਗਾ ਤੇ ਓਫੀਸ਼ਲੀ ਡੀਐਸਪੀ ਸ਼ਾਇਦ ਸੀਗੇ ਵਿਜੀਲੈਂਸ ਦੇ, ਤੇ ਉਹਨਾਂ ਨੇ ਆਖਿਆ ਸੀਗਾ ਕਿ ਇਹਨਾਂ ਨੇ ਕੁਛ ਚੀਜ਼ਾਂ ਦਾ ਜਵਾਬ ਨਹੀਂ ਦਿੱਤਾ, ਅਗਲੀ ਤਰੀਕ ਤੇ ਲਵਾਂਗੇ। ਤੇ ਜੇ ਐਤਕੀ ਫਿਰ ਸਵਾਲ ਨੋਟ ਕਰਕੇ ਲੈ ਗਏ ਨੇ ਮਨਪ੍ਰੀਤ ਬਾਦਲ ਕਿ ਹਾਂਜੀ ਇਹਨਾਂ ਇਹਨਾਂ ਚੀਜ਼ਾਂ ਦੇ ਜਵਾਬ ਤੁਸੀਂ ਅਗਲੀ ਵਾਰ ਲੈ ਕੇ ਆਉਣੇ, ਤੇ ਇਹਦਾ ਮਤਲਬ ਇਹ ਆ ਕਿ ਇੱਕ ਪੇਸ਼ੀ ਹੋਰ ਪਊਗੀ ਪਊਗੀ, ਇੱਕ ਪੁੱਛਗਿੱਛ ਵਾਸਤੇ ਤਰੀਕ ਜਿਹੜੀ ਆ ਹੋਰ ਵੀ ਤੈਅ ਹੋ ਸਕਦੀ ਆ। ਸੋ ਤਿੰਨ ਵਾਰੀ ਪੁੱਛਗਿੱਛ ਹੋ ਚੁੱਕੀ ਆ, ਹੋ ਸਕਦਾ ਕਿ ਚੌਥੀ ਵਾਰ ਵੀ ਹੋਵੇ। ਹੁਣ ਇਹਦੇ ਤੋਂ ਬਾਅਦ ਅਗਲੀ ਜਿਹੜੀ ਲੜਾਈ ਆ ਉਹ ਸ਼ੁਰੂ ਹੋਏਗੀ ਕਿ ਕੀ ਇਹਨਾਂ ਤੇ ਜਿਹੜਾ ਮਾਮਲਾ ਹੈ ਉਹ ਇਸ ਤਰ੍ਹਾਂ ਦਾ ਬਣਦਾ ਕਿ ਨਹੀਂ ਬਣਦਾ। ਪਰ ਇਹਨਾਂ ਨੇ ਕੱਲ ਮੀਡੀਆ ਦੇ ਨਾਲ ਬਹੁਤੀ ਗੱਲਬਾਤ ਤੇ ਨਹੀਂ ਕੀਤੀ, ਜਾਂਦੇ ਹੋਏ ਇੱਕ ਗੱਲ ਜ਼ਰੂਰ ਉਹਨਾਂ ਨੇ ਕਹੀ ਆ, ਕਹਿੰਦੇ ਕਿ ਮੇਰੀ ਵੀ ਮਤਲਬ ਕਿ ਜਿਹੜੀ ਇਹ ਸਾਰੀ ਕਹਾਣੀ ਉਲਝੀ ਹੋਈ ਆ ਨਾ, ਇਹ ਜਾਤੀ ਤੇ ਸਿਆਸੀ ਬੁਨਿਆਦ ਤੇ ਟਿਕੀ। ਇਹਦੇ ਦੇਖੋ ਬਹੁਤ ਡੂੰਘੇ ਮਾਇਨੇ ਆ, ਜਾਤੀ ਤੇ ਸਿਆਸੀ। ਸੁਖਬੀਰ ਸਿੰਘ ਬਾਦਲ ਨਾਲ ਮੈਨੂੰ ਨਹੀਂ ਲੱਗਦਾ ਕਿ ਕਦੇ ਇਹਨਾਂ ਨੇ ਇਹ ਸ਼ਬਦ ਇਸਤੇਮਾਲ ਕੀਤਾ ਹੋਏਗਾ ਕਿ ਸਾਡੀ ਜਾਤੀ ਲੜਾਈ ਚੱਲਦੀ ਹੈ, ਸ਼ਰੀਕੇਬਾਜ਼ੀ ਚੱਲਦੀ ਹੈ ਨਾ, ਕਦੇ ਨਹੀਂ ਇਹਨਾਂ ਨੇ ਕਿਹਾ। ਇੱਥੇ ਮਤਲਬ ਕਿ ਸਰਕਾਰ ਦੇ ਨਾਲ ਜਾਤੀ ਕੀ ਰੌਲਾ ਹੁੰਦਾ ਕਿਸੇ ਬੰਦੇ ਦਾ? ਸਰਕਾਰ ਚ ਬੈਠੇ ਕਿਸੇ ਵਿਅਕਤੀ ਨਾਲ ਜਾਤੀ ਮਤਲਬ ਹੁੰਦਾ ਨਿੱਜੀ। ਜਿਹੜੀ ਕੱਲ ਗੱਲ ਉਹਨਾਂ ਨੇ ਕਿਹਾ, ਇੱਕ ਹੁੰਦੀ ਹੈ ਜ਼ਾਤ, ਇੱਕ ਹੁੰਦਾ ਜਾਤੀ, ਜਾਤੀ ਮਾਮਲਾ। ਤਾਂ ਜਿਹੜਾ ਜਾਤੀ ਤੇ ਸਿਆਸੀ ਇਹਨਾਂ ਨੇ ਕਿਹਾ, ਮੈਂ ਉਸ ਸ਼ਬਦ ਨੂੰ ਟਟੋਲਦਾ ਟਟੋਲਦਾ ਫਿਰ ਇੱਕ ਤਸਵੀਰ ਤੱਕ ਪਹੁੰਚਿਆ, ਤੇ ਤਸਵੀਰ ਜਿਹਦੇ ਵਿੱਚ ਭਗਵੰਤ ਮਾਨ ਦਾ ਲੜਕਾ ਖਲੋਤਾ ਸੀ, ਤੇ ਉਸ ਤਸਵੀਰ ਬਾਰੇ ਇੱਕ ਕਿੱਸਾ ਹੈ, ਉਹ ਚਲੋ ਆਪਾਂ ਨਹੀਂ ਦੱਸਦੇ, ਨਿੱਜੀ ਹੈ। ਦੱਸਦੇ ਆ ਕਿ ਉਹ ਮਤਲਬ ਕਿ ਜਿਹੜੀ ਇਸ ਤਰ੍ਹਾਂ ਦੀਆਂ ਪਹਿਲਾਂ ਇਹਨਾਂ ਦੀਆਂ ਆਪਸ ਦੇ ਵਿੱਚ ਸੀਗੀਆਂ ਸਾਂਝ ਪਿਆਲੀਆਂ, ਉਹਨਾਂ ਕਰਕੇ ਹੀ ਕਸ਼ੀਦਗੀ ਫਿਰ ਇੱਕ ਦਿਨ ਵਧੀ ਆ। ਗੱਲ ਇਹ ਕਿ ਜਿਹੜਾ ਜਾਤੀ ਸ਼ਬਦ ਇਸਤੇਮਾਲ ਕੀਤਾ ਗਿਆ ਹੈ ਨਾ, ਉਹ ਜਾਤੀ ਸ਼ਬਦ ਆਪਣੇ ਆਪ ਦੇ ਵਿੱਚ ਇੱਕ ਸਾਰੀ ਕਹਾਣੀ ਕਹਿੰਦਾ ਕਿ ਮਨਪ੍ਰੀਤ ਬਾਦਲ ਦੇ ਮੁਤਾਬਕ ਜੇ ਆਪਾਂ ਕਹੀਏ ਸਿੱਧੀ ਗੱਲ ਆ ਕਿ ਭਗਵੰਤ ਮਾਨ ਨਿੱਜੀ ਰਜੇਸ਼ ਕੱਢ ਰਿਹਾ। 9058131320918 ਵੈਲਕਮ ਜੀ, ਸਤਿ ਸ੍ਰੀ ਅਕਾਲ ਜੀ। ਫੈਸਟੀਵਲ ਸੀਜ਼ਨ ਦੇ ਉੱਤੇ ਪੰਜਾਬ ਦਾ ਬਿਜ਼ਨਸ ਔਰ ਹਿੰਦੁਸਤਾਨ ਦਾ ਬਿਜ਼ਨਸ ਕਿਸ ਤਰ੍ਹਾਂ ਰਿਹਾ ਔਰ ਆਵਕ ਜਾਵਕ ਕਿਸ ਤਰ੍ਹਾਂ ਦੀ ਰਹੀ, ਇਸ ਬਾਰੇ ਪਲੀਜ਼ ਐਕਸਪਲੇਨ ਕਰਿਓ। ਥੈਂਕ ਯੂ ਵੈਰੀ ਮਚ ਜੀ। ਕਾਦੀ ਜੀ, ਆਵਤ ਜਾਵਤ ਮਤਲਬ ਵੀ ਲੋਕਾਂ ਦਾ ਆਉਣ ਜਾਣ,
ਤੇ ਉੱਥੇ ਬਿਜ਼ਨਸ ਜਿਹੜਾ ਫੈਸਟੀਵਲ ਸੀਜ਼ਨ ਹੋ ਕੇ ਹਟਿਆ ਦੀਵਾਲੀ ਖਾਸ ਤੌਰ ਤੇ ਕਿੱਦਾਂ ਦਾ ਬਿਜ਼ਨਸ ਗਰੋ ਕਿੱਦਾਂ ਕਿੱਦਾਂ ਰਿਹਾ ਬਿਜ਼ਨਸ 4 ਲੱਖ ਕਰੋੜ 4 ਲੱਖ ਕਰੋੜ ਰੁਪਏ ਦਾ ਹੋਇਆ ਜੀ ਹੁਣ 4 ਲੱਖ ਕਰੋੜ ਬੱਲੇ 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 ਸੋ ਲਿਆ ਜੀ 4 ਲੱਖ ਕਰੋੜ ਦਾ ਬੜਾ ਵੱਡਾ ਰਕਮ ਆ ਜੀ ਅੱਛਾ ਮੈਨੂੰ ਜੀ ਇੱਕ ਬੜੀ ਵੱਡੀ ਖਬਰ ਹੈ ਪੰਜਾਬ ਦੀਆਂ ਜਿਹੜੀਆਂ ਯੂਨੀਵਰਸਿਟੀਆਂ ਦੇ ਵਿੱਚ ਚੁੱਪ ਚਾਪ ਸ਼ਾਂਤੀ ਦੇ ਨਾਲ ਕੌਮੀ ਸਿੱਖਿਆ ਨੀਤੀ ਲਾਗੂ ਹੋਈ ਹੈ ਪਾਓ ਹਾਂ ਚਾਨਣਾ ਥੋੜ੍ਹਾ ਜਿਹਾ ਦੇਖੋ ਇਹਦੇ 'ਚ ਕੀ ਹੈ ਕਿ ਇਹ ਮੈਂ ਸਾਫ ਕਰ ਦੇਵਾਂ ਕਿਉਂਕਿ ਕੌਮੀ ਸਿੱਖਿਆ ਨੀਤੀ ਮੈਂ ਪੜ੍ਹੀ ਨਹੀਂ ਹੈ 2020 ਵਾਲੀ ਮੈਂ ਜਿਹੜੀ ਚੀਜ਼ ਤੋਂ ਅਣਜਾਣ ਹੈ ਮੈਂ ਉਸ ਚੀਜ਼ ਨੂੰ ਕਬੂਲ ਕਰ ਲੈਂਦਾ ਉਹਨਾਂ ਤੇ ਇਹਦੇ ਵਿੱਚ ਇਹ ਸਿੱਖਿਆ ਸ਼ਾਸਤਰੀ ਹੀ ਦੱਸਣਗੇ ਕਿ ਇਹ ਤਕਨੀਕੀ ਤੌਰ ਤੇ ਪੇਚ ਕਿੱਥੇ ਫਸਦਾ ਹੈ ਤਾਂ ਆਪਣੇ ਇਤਫਾਕਨ ਕਾਫ਼ੀ ਸਿੱਖਿਆ ਸ਼ਾਸਤਰੀ ਹੈਗੇ ਆ ਜਿਹੜੇ ਪੰਜਾਬ 'ਚ ਇਹਨਾਂ ਗੱਲਾਂ 'ਤੇ ਕਾਫ਼ੀ ਧਿਆਨ ਦਿੰਦੇ ਨੇ ਅਸਲ ਦੇ ਵਿੱਚ ਕੀ ਆ ਕਿ ਜਿਹੜੀ ਇਹ ਕੌਮੀ ਸਿੱਖਿਆ ਨੀਤੀ ਆ ਉਹਦੇ ਵਿੱਚ ਜਿਵੇਂ ਇਹਨਾਂ ਨੇ ਕਿਉਂਕਿ ਸਿਸਟਮ ਹੀ ਬਦਲ ਦਿੱਤਾ ਸਾਰਾ ਸਿਸਟਮ ਹੀ ਬਦਲ ਦਿੱਤਾ ਹੁਣ ਮਤਲਬ ਕਿ ਕ੍ਰੈਡਿਟ ਲੱਗਦੇ ਨੇ ਜਿੱਦਾਂ ਪੀਰੀਅਡਸ ਵਗੈਰਾ ਜਿਹੜੇ ਹੁੰਦੇ ਸੀ ਪੀਰੀਅਡ ਉਹ ਸਾਰਾ ਸਿਸਟਮ ਚੇਂਜ ਕੀਤਾ ਇਹਨਾਂ ਨੇ ਤਾਂ ਮਤਲਬ ਕਿ ਜਿਵੇਂ ਮਾੜਾ ਜਿਹਾ ਕਿਉਂਕਿ ਅੱਗੇ ਵੀ ਇੱਕ ਰੌਲਾ ਪੈ ਗਿਆ ਸੀ ਤੁਹਾਨੂੰ ਯਾਦ ਹੋਣਾ ਪਟਿਆਲਾ ਯੂਨੀਵਰਸਿਟੀ 'ਚ ਇਸੇ ਤਰ੍ਹਾਂ ਹੀ ਰੌਲਾ ਪਿਆ ਸੀਗਾ ਫਿਰ PU 'ਚ ਪਿਆ ਸੀ ਸ਼ਾਇਦ ਹਾਂ ਤਾਂ ਉਸ ਟਾਈਮ ਪਾਲੀ ਭੁਪਿੰਦਰ ਵਰਗਿਆਂ ਨੇ ਕਾਫ਼ੀ ਜ਼ਿਆਦਾ ਸਰਗਰਮੀ ਦਿਖਾਈ ਸੀ ਇਹੋ ਜਿਹੇ ਮਾਮਲਿਆਂ 'ਚ ਕਿ ਇਹ ਬਹੁਤ ਗਲਤ ਹੋ ਜਾਏਗਾ ਕਿਉਂਕਿ ਇਸ ਸਮੇਂ ਪੰਜਾਬੀ ਯੂਨੀਵਰਸਿਟੀ ਜਿਵੇਂ ਪਟਿਆਲਾ ਉਹਦਾ ਅੰਡਰ ਗ੍ਰੈਜੂਏਟ ਵਿੱਚ ਜਿਹੜੀ ਪੰਜਾਬੀ ਲਾਜ਼ਮੀ ਹੈ ਉਹਦੇ 24 ਕ੍ਰੈਡਿਟ ਆ ਕ੍ਰੈਡਿਟ ਸਿਸਟਮ ਹੈ 94ਵੀਂ ਵਿਸ਼ੇ ਦੀ ਕ੍ਰੈਡਿਟ ਹੈ MA ਓਨਰਸ ਦੀ 120 ਕ੍ਰੈਡਿਟ ਅਤੇ MA ਦੀ 100 ਕ੍ਰੈਡਿਟ ਇਸ ਤਰ੍ਹਾਂ ਮਤਲਬ ਕਿ ਇਹਨਾਂ ਨੇ ਕ੍ਰੈਡਿਟ ਸਿਸਟਮ ਰੱਖ ਦਿੱਤਾ ਕੁਛ ਅੰਡਰ ਗ੍ਰੈਜੂਏਟ ਕੋਰਸ ਜਿਹਨਾਂ ਦੀ ਮਾਨਤਾ ਮਤਲਬ ਕਿ ਹੁੰਦੀ ਆ ਸੈਂਟਰਲ ਏਜੰਸੀ ਤੋਂ ਉਹਦੇ ਵਿੱਚ ਜਿਹੜੀ ਆ ਪੰਜਾਬੀ ਦੀ ਖਾਸ ਤੌਰ ਤੇ ਜੇ ਵੇਖੋਗੇ ਤਾਂ ਉਹਦੇ 12 ਕ੍ਰੈਡਿਟ ਦੀ ਪੜ੍ਹਾਈ ਕਰਵਾਈ ਜਾਂਦੀ ਹੈ ਇੱਥੇ ਆ ਕੇ ਮੈਨੂੰ ਲੱਗਦਾ ਕਿ ਫਰਕ ਪੈ ਜਾਂਦਾ 94ਵਿਸ਼ੇ ਦੀ ਜੇ ਮੰਨ ਲਓ ਤਾਂ ਉੱਥੇ 24 ਆ ਪਰ ਪੰਜਾਬੀ ਦੇ 12 ਕ੍ਰੈਡਿਟ 12 ਕ੍ਰੈਡਿਟ ਜਿੰਨੀ ਕੁ ਮੈਨੂੰ ਸਮਝ ਆ ਮਤਲਬ ਕਿ ਜਿਵੇਂ ਮੰਨ ਲਓ ਕਿ ਇੱਕ ਸਟੂਡੈਂਟ ਹੈ ਉਹਦੇ ਕੋਲ ਪੰਜਾਬੀ ਆ ਤਾਂ ਉਹ ਹਫ਼ਤੇ 'ਚ ਵੀਕ 'ਚ ਉਸ ਸਬਜੈਕਟ ਨੂੰ ਕਿੰਨੇ ਦਿਨ ਪੜ੍ਹੇਗਾ ਮੈਨੂੰ ਲੱਗਦਾ ਕਿ ਜਿੰਨਾ ਕੁ ਮੇਰਾ ਅੰਦਾਜ਼ਾ 2 ਕੁ ਦਿਨ ਤਾਂ ਇਹ ਕਿਤੇ ਨਾ ਕਿਤੇ ਇਹੀ ਹੈ ਖਟਪਟ ਕੇ ਇਹਦੇ 'ਚ ਅੱਜ ਡਾਕਟਰ ਭਗਵੰਤ ਸਿੰਘ ਹੋਰਾਂ ਦਾ ਡਾਕਟਰ ਰਜਿੰਦਰਪਾਲ ਸਿੰਘ ਬਰਾੜ ਹੋਰਾਂ ਦਾ ਡਾਕਟਰ ਤਿਆਗੀ ਸਾਹਿਬ ਹੋਰਾਂ ਦਾ ਇਹਨਾਂ ਸਾਰਿਆਂ ਦਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸਟੇਟਮੈਂਟ ਲੱਗਾ ਹੋਇਆ ਕਿਤੇ ਨਾ ਕਿਤੇ ਇਹ ਦੱਸ ਰਹੇ ਨੇ ਕਿ ਕੌਮੀ ਸਿੱਖਿਆ ਨੀਤੀ ਜਿਹੜੀ ਆ ਉਹ ਚੁੱਪ ਚਾਪ ਲਾਗੂ ਹੋ ਗਈ ਤੇ ਇਹਦੇ ਨਾਲ ਇਹੀ ਚੀਜ਼ ਹੈ ਨਾ ਕਿ ਜੇ ਤੁਸੀਂ ਇਸ ਤਰ੍ਹਾਂ ਯੂਨੀਵਰਸਿਟੀਆਂ ਦੇ ਵਿੱਚੋਂ ਜਿਹੜੀ ਉੱਥੋਂ ਦੀ ਤੁਹਾਡੀ ਖੇਤਰੀ ਭਾਸ਼ਾ ਹੈ ਉਹਨੂੰ ਤੁਸੀਂ ਦਰਕਿਨਾਰ ਕਰੋਗੇ ਤਾਂ ਕਿਉਂਕਿ ਹੁਣ ਮੰਨ ਲਓ ਜਿਵੇਂ 12 ਕ੍ਰੈਡਿਟ ਤੇ ਆ ਗਿਆ ਤਾਂ ਜਿਹੜਾ ਪਹਿਲੀ ਗੱਲ ਤਾਂ ਕੋਰਸ ਲੈਣ ਤੋਂ ਹੀ ਸੰਕੋਚ ਕਰੇਗਾ 12 ਕ੍ਰੈਡਿਟ ਦੂਸਰੀ ਗੱਲ ਹੈ ਕਿ ਉਹ ਜਿੰਨੇ ਘੱਟ ਪੀਰੀਅਡ ਹੋਣਗੇ ਇਹਦਾ ਮਤਲਬ ਕਿ ਉਨਾ ਹੀ ਪਛੜਦਾ ਜਾਏਗਾ ਉਸ ਭਾਸ਼ਾ 'ਚ ਜਿਹੜੀ ਸੋਚੀ ਸਮਝੀ ਸਾਜਿਸ਼ ਆ ਇੱਕ ਤਗੜੀ ਮਤਲਬ ਖੇਤਰੀ ਭਾਸ਼ਾਵਾਂ ਨੂੰ ਲਪੇਟਣ ਦੀ ਚਲੋ ਆਪਾਂ ਕਾਲਰ ਨੇ ਕੀ ਕਹਿਣਾ ਚਾਹੁੰਦੇ ਦੇਖਦੇ ਹਾਂ ਵੈਲਕਮ ਜੀ ਸਤਿ ਸ੍ਰੀ ਅਕਾਲ ਮਿੰਟੂ ਭਾਜੀ ਆਪਾਂ ਨਾ ਤੁਹਾਨੂੰ ਯਾਦ ਹੋਣਾ ਜੋ ਛੋਟੇ ਆਪਾਂ ਹੁੰਦੇ ਨਾ ਨੋਰਮਲੀ ਜਦੋਂ ਆਪਾਂ ਹਵਾ 'ਚ ਹਵਾਵਾਂ ਚੱਲਦੀਆਂ ਆਪਣੇ ਗਰਮੀਆਂ ਨੋਰਮਲੀ ਆਪਾਂ ਸੁਣਦੇ ਸੀ ਜਾਗਣ ਦੱਖਣ ਚੱਲਦਾ ਜਾਂ ਪੱਛੋਂ ਚੱਲਦੀ ਈਸਟ ਵਾਲੀ ਪੂਰਬ ਜਾਂ ਉੱਤਰ ਨੌਰਥ ਵੱਲ ਦੀ ਹਵਾ ਬਹੁਤ ਘੱਟ ਸੁਣਨ 'ਚ ਮਿਲੀ ਮੈਂ ਸਰ ਇਸ ਕਰਕੇ ਪੁੱਛ ਰਿਹਾ ਵੀ ਪੰਜਾਬ 'ਚ ਪੰਜਾਬ 'ਚ ਜਿਹੜੀ ਪਰਾਲੀ ਸੜੀ ਹੋਊਗੀ ਉਹਦਾ ਜਿਹੜਾ ਇਫੈਕਟ ਆ ਦਿੱਲੀ ਪੈਂਦੀ ਆ ਸਾਊਥ ਆਫ ਪੰਜਾਬ ਤੇ ਉਸ ਪਰਾਲੀ ਦੀ ਹਵਾਵਾਂ ਜਿਹੜੀਆਂ ਉਹ ਦਿੱਲੀ ਨੂੰ ਸਾਊਥ ਵੱਲ ਨੂੰ ਮਤਲਬ ਜਾਣ ਦਾ ਜੀਓਗ੍ਰਾਫੀਕਲੀ ਮੈਂ ਪੁੱਛਿਆ ਵੀ ਕਦੇ ਤਾਂ ਸੁਣਿਆ ਨਹੀਂ ਹਾਂ ਨੌਰਥ ਸਾਈਡ ਨੂੰ ਤਾਂ ਜੰਮੂ ਸਾਈਡ ਨੂੰ ਤਾਂ ਅਫੈਕਟ ਕਰ ਸਕਦੀ ਜਾਂ ਇਹ ਜੇ ਪੱਛੋਂ ਦੀ ਹਵਾ ਚੱਲਦੀ ਤਾਂ ਈਸਟ ਸਾਈਡ UP ਬਿਹਾਰ ਨੂੰ ਅਫੈਕਟ ਕਰ ਸਕਦੀ ਜਾਂ ਪੰਜਾਬ ਨੂੰ ਆਪਣੇ ਆਪ ਨੂੰ ਅਫੈਕਟ ਕਰ ਸਕਦਾ ਉਹ ਤੇ ਸਾਊਥ ਵੱਲ ਨੂੰ ਤਾਂ ਦਿੱਲੀ ਨੂੰ ਜਾ ਕੇ ਅਫੈਕਟ ਕਰਨਾ ਉਸ ਪਰਾਲੀ ਦੇ ਧੂੰਏ ਨੇ ਉਹ ਮਤਲਬ ਕਿ ਥੋੜਾ ਜਿਹਾ ਸਮਝਾਇਆ ਸਰ ਟੈਕਨੀਕਲੀ ਤੇ ਇੱਕ ਗੱਲ ਤੇ ਦੂਜੀ ਗੱਲ ਸਰ ਮੈਂ ਉਹ ਭੁੱਲ ਹੀ ਗਿਆ ਚਲੋ ਮੈਂ ਬਾਅਦ ਚ ਕਰਨਾ ਅੱਛਾ ਨਹੀਂ ਨਹੀਂ ਸਰ ਉਹ ਵੀ ਇਹ ਨਹੀਂ ਕਹਿੰਦੇ ਦੇਖੋ ਗੱਲ ਇਹ ਆ ਉਹ ਇਹ ਨਹੀਂ ਕਹਿੰਦੇ ਕਿ ਪਰਾਲੀ ਜਿਹੜੀ ਆ ਉਹ 100% ਉੱਥੇ ਪਲਿਊਟ ਕਰਦੀ ਆ ਪਹਿਲੀ ਗੱਲ ਬੁਨਿਆਦੀ ਤੌਰ ਤੇ ਪਰਾਲੀ ਇਹ ਵੀ ਨਹੀਂ ਕਿ ਪੰਜਾਬ 'ਚ ਇਕੱਲੇ 'ਚ ਸੜਦੀ ਆ ਪਰਾਲੀ ਹਰਿਆਣੇ 'ਚ ਵੀ ਆ ਵੈਸਟਰਨ UP 'ਚ ਵੀ ਸੜਦੀ ਆ ਕੁਛ ਹੋਰ ਜਿੱਥੇ ਹੋਏਗਾ ਪਰ ਜ਼ਿਆਦਾਤਰ ਇਹਨਾਂ ਇਲਾਕਿਆਂ 'ਚ ਝੋਨਾ ਹੁੰਦਾ ਪਰਾਲੀ ਉੱਥੇ ਵੀ ਸੜਦੀ ਆ ਉਹ ਤਾਂ ਇੱਕ ਕੰਟਰੀਬਿਊਸ਼ਨ ਹੈ ਤਾਂ ਇਹ ਹੁਣ ਆਪਣੇ ਆਪ ਦੇ ਵਿੱਚ ਇੱਕ ਹੈਗਾ ਤੁਹਾਡਾ ਅਧਿਐਨ ਦਾ ਵਿਸ਼ਾ ਹੈਗਾ ਇਸ ਗੱਲ ਦਾ ਅਧਿਐਨ ਹੋਣਾ ਚਾਹੀਦਾ ਕਿ ਪੰਜਾਬ ਦਾ ਕਿੰਨਾ
इफेक्ट उत्थे हुंदा है इन्नी दूर जाके किन्ना जिन्ने परसेंट कंट्रीब्यूशन है उहदे विच वातावरण पलीत करन च पराली दा तां उह उह जिहड़ी हैगी आ उह उहदे च पंजाब दा अग्गे किन्ना बण गया ते जे मन लो इह गल तुसीं सोचदे हो ते कि साडियां सरकारां दे विच जिहड़े वकील ने कि उहनां दे दिमाग च कोई इह गल नहीं आउंदी उह नहीं दस सकदे उहनां नूं फिर अपनी गल रखनी रखनी चाहीदी अज ही सुप्रीम कोर्ट च सुनवाई आ अज ही रख देण जाके ते कोल डॉक्टर प्रभजोत कौर वर्गी आ जिहड़ी तुहानूं मतलब कि सानूं तो पता ही नहीं साडे कोल किहो जिहे हीरो हीरे पए आ किहो जिहे हीरो आ साडे उहनां ने ऑलरेडी हजूर दे ते अध्ययन कर रख्या मैं कल नूं कढ के भी ला दूंगा अध्ययन उहनां दा सो गल इह कि फिर तुसीं उत्थे रखो आपदा इह तां गल गल तां लिखती पत्री हुंदी उत्थे आपां इत्थे बहस करी जाइए उहदा कोई तुक नहीं बणदा पर गल इह आ कि सानूं पराली उत्थे मारदी है कि नहीं मारदी ਇਹ ਸੋਚਣ ਦੀ ਥਾਂ ਤੇ ਇਹ ਸੋਚੋ ਕਿ ਸਭ ਤੋਂ ਪਹਿਲਾਂ ਤੇ ਜਿਹੜਾ ਅੱਗ ਲਾਉਂਦਾ ਉਹਨੂੰ ਮਾਰ ਰਹੀ ਆ ਕਿਉਂਕਿ ਵੱਟ ਤੇ ਤਾਂ ਉਹ ਖਲੋਤਾ ਜੀ ਕਾਲਰ ਨੇ ਕੋ ਵੱਟ ਤੇ ਤਾਂ ਉਹ ਖਲੋਤਾ ਵੈਲਕਮ ਜੀ ਹਾਂਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਹਾਂਜੀ ਮਿੰਟੀ ਮੈਂ ਪੁੱਛਣਾ ਚਾਹੁੰਦਾ ਵੀ ਮਨਪ੍ਰੀਤ ਬਾਦਲ ਜੱਦੀ ਸਰਕਾਰ ਨੇ ਬਣੀ ਕਦੇ ਕੋਈ ਮੇਰੇ ਖਿਆਲ ਜੀ ਇਹਨਾਂ ਦੇ ਖਿਲਾਫ਼ ਬਿਆਨ ਬੂਨ ਦਿੱਤਾ ਨੀ ਉਹ ਭਾਜਪਾ ਨੂੰ ਚਲੇ ਉੱਥੇ ਵੀ ਚੁੱਪੇ ਬੈਠੇ ਹੈ ਭਗਵੰਤ ਮਾਨ ਦੀ ਕੀ ਖੁੰਦ ਗਿਆ ਉਹਦੇ ਨਾਲ ਜਿਹੜੀ ਮਤਲਬ ਜਿਵੇਂ ਸੁਨੀਲ ਬਾਦਲ ਬੋਲਦਾ ਮਿੰਟੀਆ ਬੋਲਦਾ ਸਰ ਉਹਨਾਂ ਦੇ ਕੇਸ ਬਣਾ ਦੇ ਖਹਿਰੇ ਦੇ ਕੇਸ ਬਣਾ ਦੇ ਉਹਦਾ ਬੋਲਦੇ ਹੋਏ ਮਨਪ੍ਰੀਤ ਦੇ ਪਿੱਛੇ ਕਿਉਂ ਪਿਆ ਮਨਪ੍ਰੀਤ ਦੇ ਖਿਲਾਫ ਉਦਾਂ ਕਹਿੰਦਾ ਰਹਿੰਦਾ ਮਿਰਜ਼ਾ ਕਰ ਮਿਰਜ਼ਾ ਕਰ ਮਨਪ੍ਰੀਤ ਤਾਂ ਕਦੇ ਬੋਲਿਆ ਨੀ ਇਹਨਾਂ ਦੇ ਖਿਲਾਫ਼ ਥੈਂਕ ਯੂ ਹਾਂਜੀ ਨਹੀਂ ਵੈਸੇ ਵੀ ਮਨਪ੍ਰੀਤ ਬਾਦਲ ਬਹੁਤ ਘੱਟ ਬਿਆਨ ਦਿੰਦੇ ਨੇ ਜੇ ਤੁਸੀਂ ਵੇਖੋਗੇ ਬਹੁਤ ਘੱਟ ਬਿਆਨ ਦਿੰਦੇ ਆ ਬਹੁਤ ਹੀ ਘੱਟ ਕੰਟਰੋਵਰਸ਼ੀਅਲ ਤਾਂ ਬਹੁਤ ਥੋੜੇ ਬਿਆਨ ਹੋਣਗੇ ਮਨਪ੍ਰੀਤ ਬਾਦਲ ਦੇ ਪੂਰੇ ਸਿਆਸੀ ਕਰੀਅਰ ਦੇ ਚੱਕ ਕੇ ਦੇਖੋ ਬਹੁਤ ਘੱਟ ਤੇ ਤੁਸੀਂ ਦੇਖੋ ਖਜ਼ਾਨਾ ਮੰਤਰੀ ਵੀ ਰਹਿੰਦੇ ਆ ਇਹਨਾਂ ਨੇ ਜਦੋਂ ਸੁਖਬੀਰ ਬਾਦਲ ਨੂੰ ਜਵਾਬ ਦਿੱਤਾ ਸੀ ਤਾਂ ਅਸੈਂਬਲੀ ਚ ਦਿੱਤਾ ਸੀਗਾ ਤਾਈ ਦੇ ਭੋਗ ਵਾਲਾ ਯਾਦ ਆ ਉਹ ਨਹੀਂ ਸੀ ਬੋਲਦੇ ਤਾਂ ਗੱਲ ਇਹ ਆ ਕਿ ਦੇਖੋ ਹੁਣ ਨਿੱਜੀ ਉਹ ਕਹਿ ਕੇ ਗਏ ਨੇ ਨਿੱਜੀ ਕੀ ਆ ਨਿੱਜੀ ਹੁਣ ਕਈ ਵਾਰ ਕੀ ਹੁੰਦਾ ਕਿ ਕਈ ਗੱਲਾਂ ਜਿਹੜੀਆਂ ਹੁੰਦੀਆਂ ਪਰਦੇ ਦੇ ਪਿੱਛੇ ਦੀਆਂ ਹੁੰਦੀਆਂ ਨੇ ਹੋ ਸਕਦਾ ਕੋਈ ਮਤਲਬ ਕਿ ਜਿਹੜਾ ਰਿਸ਼ਤਾ ਸੀ ਇਹਨਾਂ ਦਾ ਬਹੁਤ ਵਧੀਆ ਰਿਸ਼ਤਾ ਸੀਗਾ ਉਹਦੇ ਵਿੱਚ ਖਟਾਸ ਆਈ ਹੋਵੇ ਕਿਉਂਕਿ ਦੇਖੋ ਇੱਕ ਤੇ ਚੀਜ਼ ਹੈਗੀ ਆ ਨਾ ਕਿ ਮਾਨ ਸਾਹਿਬ ਦਾ ਜਿਹੜਾ ਪਰਿਵਾਰ ਉਹਦੀ ਸੈਪਰੇਸ਼ਨ ਹੋਈ ਆ ਸੈਪਰੇਸ਼ਨ ਹੋਈ ਆ ਹੁਣ ਕੀ ਕੋਈ ਉਹਦੇ ਨਾਲ ਜੁੜੀ ਚੀਜ਼ ਆ ਜਦੋਂ ਆਪਣੇ ਕੋਲ ਕੋਈ ਤੱਥ ਨਹੀਂ ਹੈਗਾ ਆਪਾਂ ਕਿਸੇ ਦੀ ਨਿੱਜੀ ਜ਼ਿੰਦਗੀ ਤੇ ਰੱਖੀਏ ਮੈਨੂੰ ਨਹੀਂ ਲੱਗਦਾ ਉਹ ਠੀਕ ਆ ਬਿਲਕੁਲ ਸਹੀ ਜਾਂ ਮੰਨ ਲਓ ਕੋਈ ਦੋ ਦੋਸਤ ਹੁੰਦੇ ਆ ਦੋ ਦੋਸਤ ਹੁੰਦੇ ਆ ਦੋ ਦੋਸਤਾਂ ਦੀ ਕਈ ਵਾਰ ਆਪਸ ਦੇ ਵਿੱਚ ਅਣਬਣ ਹੋ ਜਾਂਦੀ ਆ ਉਹ ਦੋਸਤੀ ਜਿਹੜੀ ਆ ਉਹ ਅਦਾਵਤ ਚ ਬਦਲ ਜਾਂਦੀ ਆ ਦੁਸ਼ਮਣੀ ਚ ਬਦਲ ਜਾਂਦੀ ਉਹ ਕਿਸੇ ਵੀ ਹੁਣ ਲੜਨ ਵਾਲੇ ਤੇ ਚਾਹ ਦੇ ਕੱਪ ਤੋਂ ਵੀ ਲੜ ਪੈਂਦੇ ਬੈਠੇ ਬੈਠੇ ਲੜਨ ਵਾਲੇ ਹੁਣ ਇਹ ਤਾਂ ਇਹੀ ਦੱਸ ਸਕਦੇ ਆ ਆਪਾਂ ਨਹੀਂ ਦੱਸ ਸਕਦੇ ਕਿ ਬਈ ਕੀ ਹੋਇਆ ਕੀ ਨਹੀਂ ਹੋਇਆ ਕਿਸੇ ਉਦਾਂ ਕਈ ਚੱਲਦੇ ਆ ਪਰ ਮੈਂ ਉਹ ਹਵਾ ਚ ਤਲਵਾਰਾਂ ਮਾਰਨ ਵਾਲਾ ਕੰਮ ਨਹੀਂ ਕਰਦਾ ਹੁੰਦਾ ਮਾਫ਼ ਕਰਨਾ ਜੀ ਬਹੁਤ ਸ਼ੁਕਰੀਆ ਮੈਂ ਉਹ ਹਾਂਜੀ ਮੈਂ ਉਹ ਕੰਮ ਨਹੀਂ ਕਰਦਾ ਹੁੰਦਾ ਜਿੱਦਣ ਕੋਈ ਐਵੀਡੈਂਸ ਹੋਇਆ ਜਿੱਦਣ ਕੋਈ ਕੈਮਰੇ ਦੇ ਸਾਹਮਣੇ ਆ ਕੇ ਬੋਲਣ ਵਾਲਾ ਹੋਇਆ ਉਹ ਤੁਹਾਨੂੰ ਦੱਸ ਵੀ ਦਿਆਂਗੇ ਚਰਚੇ ਤੇ ਬਥੇਰੇ ਨੇ ਬਿਲਕੁਲ ਵਿਆਹ ਇਸ ਗੱਲੋਂ ਲੜਾਈ ਹੋਈ ਆ ਜੀ ਇਸ ਗੱਲੋਂ ਲੜਾਈ ਹੋਈ ਆ ਪਰ ਮੈਂ ਮੇਰਾ ਇੱਕ ਕੰਮ ਕਰਨ ਦਾ ਰੰਗ ਢੰਗ ਆ ਕਿ ਮੈਂ ਠੀਕ ਆ ਆਪਾਂ ਕੋਈ ਸਨਸਨੀ ਜਾਂ ਵੱਡੀ ਤੋਪ ਨਹੀਂ ਹੈਗੇ ਪਰ ਗੱਲ ਓਨੀ ਕਰੋ ਪਰਸਨਲ ਲਾਈਫ ਚ ਅਗਲੇ ਲੀਡਰ ਦੀ ਜਿੰਨੀ ਕੁ ਆਪਾਂ ਬਰਦਾਸ਼ਤ ਕਰਦੇ ਹਾਂ ਆਪਣੀ ਬਿਲਕੁਲ 100% ਅਸੀਂ ਮਤਲਬ 26 ਸਾਲ ਤੋਂ ਇਹ ਹੈ ਕਿ ਸਾਡਾ ਸਿਸਟਮ ਹੀ ਇਹ ਇਸ ਤਰੀਕੇ ਦੇ ਨਾਲ ਵੀ ਗੱਲ ਉਹ ਕਰੋ ਜਿਹੜੀ ਸੱਚੀ ਹੈ ਸਪਸ਼ਟ ਹੈ ਅਤੇ ਕਲੀਅਰ ਹੈ ਸੱਚ ਨੂੰ ਸੱਚ ਕਹੋ ਜਿਹੜਾ ਕੋਈ ਵੀ ਹੋਵੇ ਬਸ ਇਹੀ ਹੈ ਸਾਡੇ ਟੀਮ ਦਾ ਇੱਕ ਜਿਹੜਾ ਮੇਨ ਮਕਸਦ ਜੀ ਕਿਸੇ ਦੀਆਂ ਭਾਵਨਾਵਾਂ ਨੂੰ ਅਸੀਂ ਠੇਸ ਜਾਣ ਬੁੱਝ ਕੇ ਨਹੀਂ ਪਹੁੰਚਾਉਂਦੇ ਜੇ ਖਬਰ ਆ ਜਾਏ ਤਾਂ ਗੱਲ ਵੱਖਰੀ ਹੈ ਫਿਰ ਅਸੀਂ ਪੜ੍ਹ ਦਿੰਦੇ ਹਾਂ ਉਹਦੇ ਲਈ ਕਿਸੇ ਨੂੰ ਕੋਈ ਬੁਰਾ ਵੀ ਲੱਗਦਾ ਧੰਨਵਾਦ ਮਿੰਟੂ ਜੀ ਸੋ ਨਾਈਸ ਸਾਹਿਬ ਜੀ ਥੈਂਕ ਯੂ ਵੈਰੀ ਮੱਚ ਸ਼ੁਕਰੀਆ ਤੁਸੀਂ ਸੁਣ ਰਹੇ ਹੋ ਚਾਵਲਾ ਨਿਊਜ਼ ਨੈਟਵਰਕ ਟੋਰਾਂਟੋ CNN ਟੋਰਾਂਟੋ